ਜੇ ਗਧਾ ਤਾਂ ਗਧੇ ਤੋਂ ਮੈਨੂੰ ਇੱਕ ਗੱਲ ਚੇਤੇ ਆ ਗਈ। ਹਾਂਜੀ, ਇੱਕ ਵਾਰੀ ਮੇਰੀ ਵਾਈਫ ਮੈਨੂੰ ਕਹਿੰਦੀ ਕਹਿੰਦੀ ਸੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੈਂ ਕਿਹਾ ਜੀ ਦੱਸੋ। ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆਇਆ, ਸੋਚਦੀ ਹੋਣੀ ਹੈ ਫਿਲਮਾਂ 'ਚ ਜਾਂਦੇ ਨੇ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਮਿਲਦੇ ਨੇ ਉੱਥੇ, ਪਤਾ ਨਹੀਂ ਕੀ ਕਰਦੇ ਆ ਉੱਥੇ ਹੈ। ਕਹਿੰਦੀ ਜੀ ਮੈਂ ਕਿਸੇ ਰਸਾਲੇ 'ਚ ਪੜ੍ਹਿਆ ਵੀ ਜਿਹੜਾ ਗਧਾ ਹੁੰਦਾ ਨਾ ਡੋਂਕੀ, ਉਹ ਆਦਮੀ ਨਾਲੋਂ ਵੱਧ ਵਫ਼ਾਦਾਰ ਹੁੰਦਾ, ਐਨੀਮਲ। ਅੱਛਾ, ਮੈਂ ਸਮਝ ਗਿਆ ਵੀ ਇਹ ਮੇਰੇ ਤੋਂ ਚੋਟ ਕੱਸਣਾ ਚਾਹੁੰਦੀ ਹੈ। ਮੈਂ ਕਿਹਾ ਕਹਿਣਾ ਕੀ ਚਾਹੁੰਦੀ ਹੈ ਵੀ ਮੈਂ ਤਾਂ ਕੋਈ ਆਪਣੇ ਵਫ਼ਾ ਹੀ ਨਿਭਾਈ ਆ ਹੁਣ ਤੱਕ, ਮੈਂ ਤਾਂ ਕੋਈ ਬੇਵਫਾਈ ਕੀਤੀ ਨਹੀਂ ਕੋਈ ਇੱਦਾਂ ਦੀ, ਤੂੰ ਕਹਿਣਾ ਕੀ ਚਾਹੁੰਦੀ ਹੈ। ਕਹਿੰਦੀ ਮੈਂ ਤੁਹਾਨੂੰ ਨਹੀਂ ਕਹਿ ਰਹੀ, ਮੈਂ ਤਾਂ ਜੀ ਰਸਾਲੇ 'ਚ ਪੜਿਆ ਸੀ ਵੀ ਜਿਹੜਾ ਡੋਂਕੀ ਹੁੰਦਾ ਨਾ ਗਧਾ, ਉਹ ਇੰਨਾ ਸਿਆਣਾ ਹੁੰਦਾ, ਇੰਨਾ ਵਫ਼ਾਦਾਰ ਹੁੰਦਾ ਕਿ ਆਪਣੀ ਵਾਈਫ ਤੋਂ ਬਿਨਾਂ ਕਿਸੇ ਹੋਰ ਵੱਲ ਅੱਖ ਚੱਕ ਕੇ ਨਹੀਂ ਵੇਖਦਾ। ਮੈਂ ਕਿਹਾ ਤਾਂ ਹੀ ਸਾਲਿਆਂ ਨੂੰ ਗਧੇ ਕਹਿੰਦੇ ਆ।